ਜਾ ਤੂੰ ਦੇਖਣ ਆ ਜਾਈਏ ਹਿੰਦੂ ਤਨ ਦਰਦ ਕਬੇਰਾ ਪਟੇਗਾ ਮਾਤਾ ਮੇਰਾ ਛੋਟ ਹੈ ਦੋ ਬੋਲ ਮਨੈ ਵੀ ਬੋਲਣ ਦੇ ਧਰਮ ਕੇ ਠੇਕੇਦਾਰਾਂ ਕੇ ਕੰਨਾਂ ਕੇ ਪੱਤੇ ਖੋਲਣ ਦੇ ਜੋ ਹੋਣਾ ਸਰ ਵੋ ਹੋਲਣ ਦੇ ਮਨ ਜੀਣ ਮਰਨ ਕਾ ਕੋਨਿਆ ਖਿਆਲ ਕੰਨ ਖੋਲ ਕੇ ਸੁਣੀਓ ਰ ਮੈਂ ਹਰ ਹਿੰਦੂ ਤੈ ਕਰੂੰ ਸਵਾਲ ਰੋਕੋ ਨੇ ਕੋਈ ਮਾਤਾ ਲਾਲ ਵੇ ਗਏ ਕਸਾਈ ਬੈਠੇ ਠੇਲਾ ਥਾਰੇ ਪੈ ਵੀ ਸਾਧਨ ਸੈਂ ਦਮ ਹੋ ਤੋ ਫਿਰ ਲਾ ਜੋ ਗਿੱਲਿਆ ਬਦਮਾਸ਼ ਬਣੇ ਕਿਉਂ ਅੰਡੋ ਸੋ ਚੂੜੀ ਪੈ ਲਿਓ ਅੱਖ ਮੈਂ ਜੇ ਕਰ ਦੂੰਗਾ ਉਹ ਕਰ ਦੂੰਗਾ ਕੀ ਫਾਇਦਾ ਇਨ ਬਾਤਾਂ ਮੈਂ ਕੇ ਖੋਟ ਕਰਿਆ ਗਊ ਮਾਤਾ ਨਈਆ ਫਿਰ ਭਟਕਤੀ ਰੋੜਾ ਪੈ ਪਾਣੀ ਨੇ ਵੀ ਤਰਸ ਗਈ ਮਾਂ ਕਬਜੇ ਹੋ ਗਏ ਜੋੜਾ ਪੈ ਕਦਰ ਘਟਾ ਦੀ ਬੰਦਾਂ ਕੀ ਟੈਕਟਰ ਤੇ ਬਿਜ਼ਨਸ ਮੋਟਾ ਹੋ ਗਿਆ ਸਭ ਕਾ ਪੇਟ ਭਰਿਆ ਕੱਟੇ ਖੁਦ ਪੇਟ ਭਰਨ ਕਾ ਟੋਟਾ ਹੋ ਗਿਆ ਮਾਂ ਕਾ ਰਿਸ਼ਤਾ ਛੋਟਾ ਹੋ ਗਿਆ ਦਿਖਣ ਲੱਗ ਗਏ ਨੋਟ ਬੜੇ ਗਊ ਵੇਚ ਕੇ ਨੂੰ ਤਾਂ ਬਤਾ ਦਿਓ ਕਿਸ ਨੇ ਕਰ ਦੀਏ ਮਹਿਲ ਖੜੇ ਆਪਸ ਮੈਂ ਤੋਂ ਬੋਤ ਲੜੇ ਇਬ ਗਊ ਕੀ ਖਾਤਰ ਲੜ ਜਾਓ ਠਾਕ ਹੈ ਜਿਹੜੀ ਹੱਥਾਂ ਮੈਂ ਪੁੱਤੜ ਖਾਨਾ ਮੈਂ ਪੜ ਜਾਓ ਜੇ ਮਰਨਾ ਪੜ ਜਾ ਮਰ ਜਾਓ ਫੁੱਟਣ ਜੋ ਚੂੜੀ ਪਕਵਾ ਕੀ ਜੋ ਅਸਲ ਬੀਜ ਹੈ ਹਿੰਦੂ ਕਾ ਉਹ ਕਦਰ ਕਰਾਏਗਾ ਗਊਆਂ ਕੀ ਗਰਦਨ ਪੇ ਚੱਪੂ ਚਾਲੇਂਗੇ ਮੇਰੀ ਇੱਕ ਸਾਲ ਕੀ ਬਾਛੀ ਕੇ ਕਾਟ ਪੀਟ ਕੇ ਖਾ ਜਾਵੇਂਗੇ ਛੋਕ ਲਗੇਗਾ ਕਾਚੀ ਕੇ ਦਿਲ ਤੇ ਧੰਨਵਾਦ ਕਰੂੰ ਮੈਂ ਗਊਆਂ ਕੇ ਰਖਵਾਲਿਆਂ ਕਾ ਮਿਹਨਤ ਕੀ ਪੂੰਜੀ ਲਾ ਕੇ ਜੋ ਨਿਰਮਾਣ ਕਰੇ ਗਊਸ਼ਾਲਾ ਕਾ ਗਾਟੇ ਬਾਦੇ ਨਾ ਦੇਖੇ ਜੋ ਨੇਕ ਨੀਅਤ ਤੇ ਦਾਨ ਕਰੇ ਗਊ ਮਾਤਾ ਕੀ ਕਦਰ ਕਰਨੀ ਹੈ ਤੇਰਾ ਭਲਾ ਭਗਵਾਨ ਕਰੇ ਲਾਚਾਰ ਗਊ ਕੀ ਸੇਵਾ ਮੈਂ ਜਿਨ ਐਂਬੂਲੈਂਸ ਲਗਾ ਰੱਖੀ ਸਾਧ ਜਨਮ ਸੁਖ ਪਾਵੇਗਾ ਵੋ ਪੁਨ ਕੀ ਜੋਤ ਜਗਾ ਰੱਖੀ ਮੈਂ ਨਮਨ ਕਰੂੰ ਉਨ ਭਈਆਂ ਨੇ ਜੋ ਤਸਕਰ ਪਕੜੇ ਰਾਤਾਂ ਨੇ ਗੋ ਸੇਵਾ ਮੈਂ ਜੁੜੇ ਰਹੋ ਵੈਸੇ ਭੁੱਲ ਕੇ ਸਾਰੀ ਬਾਤਾਂ ਨੇ ਸਮਝੋ ਰਜਤ ਬਾਤਾਂ ਨੇ ਮੈਂ ਹੋਰ ਨਹੀਂ ਸਮਝਾ ਸਕਦਾ ਅਣਬੋਲ ਗਊ ਤੇ ਪਿਆਰ ਕਰਨੀਆਂ ਕਦੇ ਨਹੀਂ ਦੁੱਖ ਪਾ ਸਕਦਾ ਮੈਂ ਘਰ ਘਰ ਤੋਂ ਨਹੀਂ ਜਾ ਸਕਦਾ ਪਰ ਮੇਰੀ ਬਾਤ ਨਾ ਟਾਲੋ ਰਹਿ ਹਿੰਦੂ ਭਾਈਓ ਕਰਗੇ ਲਿਆ ਤਮ ਇਹ ਗਊ ਤੋਂ ਪਾਲੋ ਰਹਿ ਆਜ ਤੇਰੀ ਗਊ ਮਾਤਾ ਕੀ ਵੋ ਨਾੜ ਕਸਾਈ ਕਾਟੇਗਾ ਤੂੰ ਦੇਖਣ ਆ ਜਾਈਏ ਹਿੰਦੂ ਤਨ ਦਰਦ ਕਬੇਰਾ।